हाँ जी दोस्तों, अज की वीडियो में असीं तुहाडे लई लैके आए 30 चैनल आइडियाज़ जिन्हां विचों तुसीं कुछ क सिलेक्ट करके उन्हां उपर चैनल बना सकते हो। ज़्यादा टाइम ना लेंदे होए आपां वीडियो शुरू करते हैं, पर उस तो पहला मैं तुहानूं दस देवां मेरा नाम है सुरजीत सिंह ते तुसीं देख रहे हो रियल सुखी यूट्यूब चैनल। पर जिहड़ियां भी कैटागरी अज मैं तुहानूं दस्सण लग्गिया उन्हां विचों तुसीं उसे कैटागरी ते चैनल बनाउणा जिहड़ी बारे तुहानूं पहले ही नॉलेज है। जिद्दां कि तुहानूं पहले ही मैथ आउंदा तां तुसीं मैथ दे टॉपिक ते चैनल बना सकते हो। इहदे नाल तुहानूं फायदा ये हो गया कि जिहड़ा टॉपिक आपां नूं पहले ही आउंदा हुंदा ना ਉਹਦੇ ਬਾਰੇ ਆਪਾਂ ਐਕਸਟਰਾ ਵੀ ਲੋਕਾਂ ਨੂੰ ਦੱਸ ਸਕਦੇ ਹਾਂ। ਆਜੋ ਫਿਰ ਆਪਾਂ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲੀ ਕੈਟਾਗਰੀ ਦੀ ਆਪਾਂ ਜੇ ਗੱਲ ਕਰੀਏ ਤਾਂ ਟਰੈਵਲ ਐਂਡ ਇਵੈਂਟਸ। ਇਹਦੇ ਵਿੱਚ ਤੁਸੀਂ ਕਿਸੇ ਜਗ੍ਹਾ ਦਾ ਟੂਰ ਦਿਖਾ ਸਕਦੇ ਹੋ। ਜਿਵੇਂ ਹਰ ਕੋਈ ਤਾਂ ਸ਼ਿਮਲੇ ਨਹੀਂ ਜਾ ਸਕਦਾ, ਤੁਸੀਂ ਸ਼ਿਮਲੇ ਜਾ ਕੇ ਉੱਥੋਂ ਦੀਆਂ ਖੂਬਸੂਰਤੀਆਂ ਨੂੰ ਕੈਮਰੇ 'ਚ ਰਿਕਾਰਡ ਕਰਕੇ ਲੋਕਾਂ ਤੱਕ ਪਹੁੰਚਾ ਸਕਦੇ ਹੋ, ਜਾਂ ਫਿਰ ਤੁਸੀਂ ਕਿਸੇ ਇਵੈਂਟ ਨੂੰ ਕੈਮਰੇ 'ਚ ਰਿਕਾਰਡ ਕਰਕੇ ਉਹ ਲੋਕਾਂ ਤੱਕ ਪਹੁੰਚਾ ਸਕਦੇ ਹੋ। ਇਹ ਸੀ ਆਪਣੀ ਪਹਿਲੀ ਕੈਟਾਗਰੀ। ਆਪਾਂ ਚੱਲਦੇ ਹਾਂ ਦੂਜੀ ਕੈਟਾਗਰੀ ਵੱਲ ਤੇ ਹੁਣ ਗੱਲ ਕਰਦੇ ਆਪਾਂ ਸਪੋਰਟਸ ਚੈਨਲ ਤੇ। ਗੇਮਿੰਗ ਚੈਨਲ ਦੀ ਨਹੀਂ ਗੱਲ ਹੋ ਰਹੀ, ਸਪੋਰਟਸ ਚੈਨਲ ਦੀ ਗੱਲ ਹੋ ਰਹੀ ਹੈ। ਤੁਸੀਂ ਇਸ ਕੈਟਾਗਰੀ ਤੇ ਵੀ ਬਹੁਤ ਸਾਰੇ ਚੈਨਲ ਬਣਾ ਸਕਦੇ ਹੋ, ਜਿੱਦਾਂ ਕਿ ਕਿਸੇ ਗੇਮ ਸਟੇਡੀਅਮ ਦਾ ਲਾਈਵ ਟੈਲੀਕਾਸਟ ਕਰ ਸਕਦੇ ਹੋ, ਜਾਂ ਫਿਰ ਤੁਸੀਂ ਕਿਸੇ ਟੀਮ ਦੇ ਮੈਚ ਦਾ ਹਾਈਲਾਈਟ ਵੀ ਦਿਖਾ ਸਕਦੇ ਹੋ। ਪਰ ਯਾਦ ਰਹੇ, ਕਿਸੇ ਦਾ ਕੰਟੈਂਟ ਰੀਅਪਲੋਡ ਨਹੀਂ ਕਰਨਾ, ਕੰਟੈਂਟ ਤੁਹਾਡਾ ਆਪ ਦਾ ਰਿਕਾਰਡ ਕੀਤਾ ਹੋਣਾ ਚਾਹੀਦਾ। ਤੇ ਸਪੋਰਟਸ ਕੈਟਾਗਰੀ ਵਿੱਚ ਤੁਸੀਂ ਇਹ ਵੀ ਸਿਖਾ ਸਕਦੇ ਹੋ ਕਿ ਬੈਟਿੰਗ ਕਿਵੇਂ ਕਰੀਦੀ ਹੈ, ਬੋਲਿੰਗ ਕਿਵੇਂ ਕਰੀਦੀ ਆ, ਸਪਿਨ ਬਾਲ ਕਿਵੇਂ ਕਰੀਦੀ ਹੈ। ਇਹ ਜਿਹਾ ਕੁਝ ਵੀ ਤੁਸੀਂ ਸਿਖਾ ਸਕਦੇ ਹੋ ਸਪੋਰਟਸ ਕੈਟਾਗਰੀ ਵਿੱਚ। ਅੱਗੇ ਗੱਲ ਕਰਦੇ ਆਪਾਂ ਸਾਇੰਸ ਐਂਡ ਟੈਕਨੋਲੋਜੀ ਬਾਰੇ। ਜੇਕਰ ਤੁਹਾਨੂੰ ਸਾਇੰਸ ਬਾਰੇ ਨੌਲੇਜ ਹੈ ਤਾਂ ਤੁਸੀਂ ਸਾਇੰਸ ਦੇ ਐਕਸਪੈਰੀਮੈਂਟ ਕਰਕੇ ਵੀ ਲੋਕਾਂ ਤੱਕ ਪਹੁੰਚਾ ਸਕਦੇ ਹੋ। ਤੇ ਜੇ ਆਪਾਂ ਗੱਲ ਕਰੀਏ ਟੈਕਨੋਲੋਜੀ ਦੀ, ਤਾਂ ਟੈਕਨੋਲੋਜੀ ਵਿੱਚ ਤੁਸੀਂ ਕੋਈ ਨਵਾਂ ਫੋਨ ਲਾਂਚ ਹੁੰਦਾ ਤਾਂ ਉਹਦੇ ਫੀਚਰ ਦੱਸ ਸਕਦੇ ਹੋ, ਜਾਂ ਉਹਦਾ ਰਿਵਿਊ ਕਰ ਸਕਦੇ ਹੋ, ਜਾਂ ਕੋਈ ਚੀਜ਼ ਖਰਾਬ ਹੋ ਜਾਂਦੀ ਹੈ ਤਾਂ ਉਹਨੂੰ ਕਿਵੇਂ ਠੀਕ ਕਰਨਾ ਉਹ ਵੀ ਤੁਸੀਂ ਦੱਸ ਸਕਦੇ ਹੋ। ਤੇ ਜਾਂ ਫਿਰ ਤੁਸੀਂ ਅਨਬਾਕਸਿੰਗ ਕਰ ਸਕਦੇ ਹੋ ਸਮਾਰਟਫੋਨ ਜਾਂ ਕਿਸੇ ਹੋਰ ਟੈਕਨੋਲੋਜੀ ਵਾਲੀ ਚੀਜ਼ ਦੀ। ਅਗਲੀ ਕੈਟਾਗਰੀ ਦੀ ਆਪਾਂ ਗੱਲ ਕਰਦੇ ਹਾਂ ਪੈਟਸ ਐਂਡ ਐਨੀਮਲਸ। ਇਸ ਟੌਪਿਕ ਤੇ ਤੁਸੀਂ ਇਹ ਚੈਨਲ ਬਣਾ ਸਕਦੇ ਹੋ ਕਿ ਕਿਹੜੇ ਐਨੀਮਲ ਨੂੰ ਕਦੋਂ ਤੇ ਕਿਹੜਾ ਭੋਜਨ ਦੇਣਾ ਹੈ, ਜਾਂ ਕਹਿ ਲਓ ਫਿਰ ਇਸ ਟੌਪਿਕ ਤੇ ਚੈਨਲ ਬਣਾ ਸਕਦੇ ਹੋ ਤੁਸੀਂ ਕਿ ਐਨੀਮਲਸ ਦੀ ਕੇਅਰ ਕਿਵੇਂ ਕਰੀਦੀ ਹੈ। ਅਗਲੀ ਕੈਟਾਗਰੀ ਦੀ ਗੱਲ ਕਰੀਏ, ਅਗਲੀ ਹੈ ਨਿਊਜ਼ ਕੈਟਾਗਰੀ। ਨਿਊਜ਼ ਕੈਟਾਗਰੀ ਤੇ ਤੁਸੀਂ ਬਹੁਤ ਸਾਰੇ ਚੈਨਲ ਬਣਾ ਸਕਦੇ ਹੋ, ਜਿੱਦਾਂ ਕਿ ਤੁਸੀਂ ਸਪੋਰਟਸ ਦੀ ਨਿਊਜ਼ ਵੀ ਦੱਸ ਸਕਦੇ ਹੋ। ਵੈਸੇ ਵੀ ਹੁਣ IPL ਚੱਲ ਹੀ ਰਿਹਾ, ਜੇ ਤੁਸੀਂ ਦੱਸੋਗੇ ਤਾਂ ਹੋ ਸਕਦਾ ਚੈਨਲ ਛੇਤੀ ਗਰੋ ਕਰ ਜੇ। ਤੇ ਇਸੇ ਕੈਟਾਗਰੀ ਦੇ ਆਪਾਂ ਦੂਜੇ ਟੌਪਿਕ ਦੀ ਗੱਲ ਕਰੀਏ ਤਾਂ ਤੁਸੀਂ ਦੱਸ ਸਕਦੇ ਹੋ ਕਿ ਪੰਜਾਬੀ ਇੰਡਸਟਰੀ ਵਿੱਚ ਅੱਜ ਕੱਲ੍ਹ ਕੀ ਹੋ ਰਿਹਾ। ਕਿਉਂਕਿ ਆਪਣੀ ਸਪੈਸ਼ਲ ਵੀਡੀਓ ਪੰਜਾਬੀਆਂ ਲਈ ਹੈ, ਤਾਂ ਕਰਕੇ ਮੈਂ ਪੰਜਾਬੀ ਇੰਡਸਟਰੀ ਦਾ ਨਾਮ ਲੈ ਰਿਹਾ, ਕਿਉਂਕਿ ਯਾਰ ਦਿਨੋਂ ਦਿਨ ਆਪਣੇ ਮੁੱਦੇ ਤਾਂ ਭਖਦੀ ਰਹਿੰਦੇ ਇੱਥੇ। ਤਾਂ ਤੁਸੀਂ ਦੱਸ ਸਕਦੇ ਹੋ ਕਿ ਕਿਹੜਾ ਸਿੰਗਰ ਕਿਹੜੇ ਵੇਲੇ ਕਿਹੜਾ ਗਾਣਾ ਕੱਢੂਗਾ, ਜਾਂ ਕਿਹੜੇ ਸਿੰਗਰ ਦਾ ਗਾਣਾ ਕਦੋਂ ਆਉਣਾ, ਕਿਹੜੇ ਸਿੰਗਰ ਨੇ ਕਿਹਨੂੰ ਰਿਪਲਾਈ ਦਿੱਤਾ। ਇਹਦੇ ਤੇ ਵੀ ਤੁਸੀਂ ਚੈਨਲ ਬਣਾ ਸਕਦੇ ਹੋ। ਅੱਗੇ ਗੱਲ ਕਰਦੇ ਹੁਣ ਆਪਾਂ ਮਿਊਜ਼ਿਕ ਕੈਟਾਗਰੀ ਤੇ। ਜੇਕਰ ਤੁਹਾਨੂੰ ਗਾਉਣਾ ਆਉਂਦਾ ਤਾਂ ਤੁਸੀਂ ਲੋਕਾਂ ਨੂੰ ਗਾ ਕੇ ਵੀ ਸੁਣਾ ਸਕਦੇ ਹੋ, ਜਾਂ ਫਿਰ ਕੋਈ ਮਿਊਜ਼ਿਕ ਇੰਸਟਰੂਮੈਂਟ ਚਲਾਉਣਾ ਸਿਖਾ ਸਕਦੇ ਹੋ। ਤੇ ਇਸੇ ਕੈਟਾਗਰੀ ਵਿੱਚ ਤੁਸੀਂ ਇਹ ਵੀ ਚੈਨਲ ਬਣਾ ਸਕਦੇ ਹੋ ਕਿ ਕਿਹੜਾ ਇੰਸਟਰੂਮੈਂਟ ਕਦੋਂ ਕਿਸ ਨੇ ਬਣਾਇਆ ਸੀ। ਇਹ ਵੀ ਯਾਰ ਬਹੁਤ ਵਧੀਆ ਕੈਟਾਗਰੀ ਚੱਲੂਗੀ, ਕਿਉਂਕਿ ਚੈਨਲ ਬਹੁਤ ਘੱਟ ਨੇ ਯਾਰ ਪੰਜਾਬ 'ਚ ਇਹਨਾਂ ਚੀਜ਼ਾਂ ਤੇ ਜੋ ਮੈਂ ਤੁਹਾਨੂੰ ਦੱਸੀ ਜਾ ਰਿਹਾ। ਜੇ ਤੁਸੀਂ ਅਜੇ ਤੱਕ ਕੋਈ ਟੌਪਿਕ ਸਿਲੈਕਟ ਨਹੀਂ ਕੀਤਾ ਤਾਂ ਟੈਨਸ਼ਨ ਨਾ ਲਓ, ਹਜੇ ਹੋਰ ਵੀ ਕੈਟਾਗਰੀਆਂ ਬਹੁਤ ਪਈਆਂ ਨੇ, ਉਹਨਾਂ ਵਿੱਚੋਂ ਸਿਲੈਕਟ ਕਰ ਲਿਓ। ਤੇ ਅਗਲੀ ਕੈਟਾਗਰੀ ਦੀ ਗੱਲ ਕਰਦੇ ਆਪਾਂ ਹਾਊ ਟੂ ਐਂਡ ਸਟਾਈਲ। ਇਸ ਟੌਪਿਕ ਤੇ ਤੁਸੀਂ ਇਹ ਚੈਨਲ ਬਣਾ ਸਕਦੇ ਹੋ ਕਿ ਹਾਊ ਟੂ ਮੇਕ ਅ ਪੇਂਟਿੰਗ, ਹਾਊ ਟੂ ਮੇਕ ਅ ਪੈਨਸਲ, ਇਦਾਂ ਦੇ ਯਾਰ ਕੁਝ ਵੀ ਇਹ ਤੇ ਬਣਾ ਸਕਦੇ ਹੋ ਤੁਸੀਂ। ਤੇ ਸਟਾਈਲ ਰਿਲੇਟਡ ਬਣਾ ਸਕਦੇ ਹੋ ਤੁਸੀਂ ਕਿ ਇੰਡੀਅਨ ਫੈਸ਼ਨ ਬਾਰੇ ਦੱਸ ਸਕਦੇ ਹੋ, ਪੰਜਾਬੀ ਫੈਸ਼ਨ ਬਾਰੇ ਦੱਸ ਸਕਦੇ ਹੋ, ਜਾਂ ਫਿਰ ਸਿੰਗਰਾਂ ਦੇ ਫੈਸ਼ਨ ਬਾਰੇ ਦੱਸ ਸਕਦੇ ਹੋ, ਸਿੰਗਰਾਂ ਦੇ ਫੈਸ਼ਨ ਸੈਂਸ ਬਾਰੇ ਦੱਸ ਸਕਦੇ ਹੋ, ਕਿਹੜਾ ਸਿੰਗਰ ਕਿਸ ਤਰ੍ਹਾਂ ਦਾ ਫੈਸ਼ਨ ਕਰਦਾ ਹੈ। ਅਗਲੀ ਕੈਟਾਗਰੀ ਦੀ ਆਪਾਂ ਗੱਲ ਕਰਦੇ ਹਾਂ। ਅਗਲੀ ਕੈਟਾਗਰੀ ਹੈ ਗੇਮਿੰਗ ਕੈਟਾਗਰੀ। ਯਾਰ ਮੈਂ ਤੁਹਾਨੂੰ ਪਹਿਲੀ ਦੱਸ ਦੇਵਾਂ, ਗੇਮਿੰਗ ਕੈਟਾਗਰੀ ਦਾ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ, ਪਰ ਫਿਰ ਵੀ ਜੇ ਤੁਸੀਂ ਇਸ ਟੌਪਿਕ ਤੇ ਚੈਨਲ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਾ ਸਕਦੇ ਹੋ। ਇਸ ਉੱਪਰ ਤੁਸੀਂ ਗੇਮ ਦਾ ਲਾਈਵ ਸਟ੍ਰੀਮ ਕਰ ਸਕਦੇ ਹੋ, ਜਿੱਦਾਂ ਕਿ ਬਹੁਤ ਸਾਰੇ ਜਣੇ ਕਰਦੇ ਹੀ ਹੈ, ਪਰ ਲਾਈਵ ਸਟ੍ਰੀਮ ਕਰਨ ਵਾਸਤੇ 1000 ਸਬਸਕ੍ਰਾਈਬ ਹੋਣੇ ਬਹੁਤ ਜ਼ਰੂਰੀ ਹੈ, ਇਹ ਧਿਆਨ ਵਿੱਚ ਰੱਖ ਲਿਓ। ਜਾਂ ਫਿਰ ਤੁਸੀਂ ਸਟੋਰੀ ਗੇਮਸ ਖੇਡ ਸਕਦੇ ਹੋ, ਜਿੱਦਾਂ ਕਿ GTA 5 ਇਦਾਂ ਦੀ ਤੁਸੀਂ ਸਟੋਰੀ ਬਣਾ ਸਕਦੇ ਹੋ ਤੇ ਸਟੋਰੀ ਬਣਾ ਕੇ ਅਪਲੋਡ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸੇ ਕੈਟਾਗਰੀ ਦੇ ਥਰਡ ਟੌਪਿਕ ਦੀ, ਉਹ ਹੈ ਟਿਪਸ ਐਂਡ ਟ੍ਰਿਕਸ। ਤੁਸੀਂ ਦੱਸ ਸਕਦੇ ਹੋ ਕਿਹੜੀ ਗੇਮ ਕਿੱਦਾਂ ਖੇਡੀ ਦੀ ਹੈ, ਜਾਂ ਤੁਸੀਂ ਸਿਖਾ ਸਕਦੇ ਹੋ ਕਿ ਹੈਡਸ਼ਾਟ ਕਿਵੇਂ ਲਗਾਉਣਾ ਹੈ, ਜਾਂ ਤੁਸੀਂ ਸਿਖਾ ਸਕਦੇ ਹੋ ਕਿ ਕੈਂਪਿੰਗ ਕਿਵੇਂ ਕਰੀਦੀ ਹੈ, ਕੁਝ ਵੀ ਸਿਖਾ ਸਕਦੇ ਹੋ ਯਾਰ ਤੁਸੀਂ ਟਿਪਸ ਐਂਡ ਟ੍ਰਿਕਸ 'ਚ। ਤੇ ਅਗਲੀ ਕੈਟਾਗਰੀ ਦੀ ਗੱਲ ਕਰਦੇ ਹਾਂ, ਉਹ ਹੈ ਫਿਲਮ ਐਂਡ ਐਨੀਮੇਸ਼ਨ। ਤੁਸੀਂ ਕੋਈ ਕਾਰਟੂਨ ਸਟੋਰੀ ਵੀਡੀਓ ਵੀ ਬਣਾ ਸਕਦੇ ਹੋ, ਜਿੱਦਾਂ ਕਿ ਮਿੱਕੀ ਮਾਊਸ, ਇਦਾਂ ਦੇ ਯਾਰ ਬਹੁਤ ਕੁਝ ਅੱਜ ਕੱਲ੍ਹ ਘਰੇ ਹੀ ਬਣ ਜਾਂਦੇ ਆ। ਜਾਂ ਫਿਰ ਤੁਸੀਂ ਖੁਦ ਦੇ ਰੋਲ ਪਲੇ ਵੀਡੀਓ ਬਣਾ ਸਕਦੇ ਹੋ, ਜਿੱਦਾਂ ਕਿ ਪੰਜਾਬੀ ਸ਼ਾਰਟ ਮੂਵੀਜ਼ ਇਸ ਚੈਨਲ ਤੇ ਵੀ ਬਣਾਈ ਹੋਈ ਹੈ, ਭਾਈ ਵਰਸਸ ਭਾਈ ਹੈ ਸ਼ਾਇਦ ਉਸ ਦਾ ਨਾਮ, ਹੋ ਸਕੇ ਤਾਂ ਦੇਖ ਲਿਓ। ਵੈਸੇ ਤੁਸੀਂ ਉਸ ਦੇ ਰਿਲੇਟਡ ਜਿੱਦਾਂ ਕਿ ਪੰਜਾਬੀ ਸ਼ਾਰਟ ਮੂਵੀਜ਼ ਵੀ ਬਣਾ ਸਕਦੇ ਹੋ, ਉਹਦਾ ਵੀ ਬਹੁਤ ਸਕੋਪ ਅੱਗੇ ਬਹੁਤ ਗਰੋ ਕਰਨਗੇ, ਕਿਉਂਕਿ ਬਹੁਤ ਸਾਰੇ ਚੈਨਲ ਗਰੋ ਕਰ ਵੀ ਰਹੇ ਆ ਤੇ ਬਹੁਤ ਸਾਰੇ ਚੈਨਲ ਗਰੋ ਕਰਨਗੇ ਵੀ। ਅਗਲੀ ਕੈਟਾਗਰੀ ਦੀ ਗੱਲ ਕਰੀਏ, ਅਗਲੀ ਕੈਟਾਗਰੀ ਹੈ ਐਂਟਰਟੇਨਮੈਂਟ ਕੈਟਾਗਰੀ। ਇਹਦੇ ਉੱਪਰ ਤੁਸੀਂ ਚੈਨਲ ਬਣਾ ਸਕਦੇ ਹੋ, ਜਿੱਦਾਂ ਕਿ ਪੰਜਾਬੀ ਰੋਸਟ ਵੀਡੀਓ, ਇਹ ਵੀ ਇੱਕ ਤਰ੍ਹਾਂ ਦਾ ਐਂਟਰਟੇਨਮੈਂਟ ਹੀ ਹੈ। ਪਰ ਤੁਸੀਂ ਰੋਸਟ ਵੀਡੀਓ ਦੇ ਸਟਾਰਟਿੰਗ 'ਚ ਦੱਸ ਜ਼ਰੂਰ ਦਿਆ ਕਰੋ ਵੀ ਇਹ ਸਿਰਫ ਐਂਟਰਟੇਨਮੈਂਟ ਲਈ ਹੈ। ਇਸੇ ਕੈਟਾਗਰੀ ਦੀ ਆਪਾਂ ਦੂਜੇ ਟੌਪਿਕ ਦੀ ਗੱਲ ਕਰੀਏ, ਉਹ ਹੈ ਵਾਈਨਸ। ਵਾਈਨਸ ਹੁੰਦਾ ਇੱਕ ਹੀ ਬੰਦਾ ਜ਼ਿਆਦਾ ਰੋਲ ਬ੍ਰੇਕ ਕਰਕੇ ਇੱਕ ਵੀਡੀਓ ਬਣਾਉਂਦਾ, ਜਿੱਦਾਂ ਕਿ ਵੀਵੀ ਕੀ ਵਾਈਨਸ।
ਉਹਨੂੰ ਵਾਈਨਸ ਕਹਿੰਦੇ ਆ। ਤੇ ਜਾਂ ਫਿਰ ਤੁਸੀਂ ਦੱਸ ਸਕਦੇ ਹੋ ਕਿਸੇ ਚੀਜ਼ ਦੀ ਮਿਸਟੇਕ ਕੱਢ ਸਕਦੇ ਹੋ, ਜਿੱਦਾਂ ਕਿ ਅੱਜ ਕੱਲ੍ਹ ਚੈਨਲ ਬਹੁਤ ਚੱਲ ਰਹੇ ਆ ਜਿਹੜੇ ਮਿਸਟੇਕ ਕੱਢਦੇ, ਜਿੱਦਾਂ ਕਿ ਫਿਲਮ ਬਣਾਉਣ ਵਿੱਚ ਕਈਆਂ ਤੋਂ ਮਿਸਟੇਕ ਹੋ ਹੀ ਜਾਂਦੀ ਹੈ, ਥੋੜੀ ਬਹੁਤ ਮਿਸਟੇਕ ਰਹੀ ਜਾਂਦੀ ਹੈ, ਜਾਂ ਸ਼ੂਟ ਦਾ ਹੋ ਜਾਂਦਾ ਕਈ ਵਾਰ ਮਿਸਟੇਕ ਰਹਿ ਜਾਂਦੀ ਹੈ, ਤਾਂ ਤੁਸੀਂ ਉਹਦੀਆਂ ਮਿਸਟੇਕ ਕੱਢ ਕੇ ਲੋਕਾਂ ਦਾ ਐਂਟਰਟੇਨਮੈਂਟ ਕਰ ਸਕਦੇ ਹੋ। ਤੇ ਅਗਲੀ ਕੈਟਾਗਰੀ ਦੀ ਗੱਲ ਕਰੀਏ ਜੋ ਕਿ ਪੰਜਾਬ ਵਿੱਚ ਬਹੁਤ ਇੰਪੋਰਟੈਂਟ ਕੈਟਾਗਰੀ ਹੈ, ਉਹ ਹੈ ਐਜੂਕੇਸ਼ਨ। ਯਾਰ ਐਜੂਕੇਸ਼ਨ ਦੇ ਚੈਨਲ ਪੰਜਾਬ ਵਿੱਚ ਬਹੁਤ ਘੱਟ ਹੈ, ਜੇ ਤੁਸੀਂ ਬਣਾਓਗੇ ਤਾਂ ਹੋ ਸਕਦਾ ਤੁਹਾਡਾ ਚੈਨਲ ਬਹੁਤ ਛੇਤੀ ਗਰੋ ਕਰ ਜੇ, ਪਰ ਬਣਾਇਓ ਸਿਰਫ ਉਹੀ ਬੰਦੇ ਐਜੂਕੇਸ਼ਨ ਟੌਪਿਕ ਤੇ ਚੈਨਲ ਜਿਨ੍ਹਾਂ ਨੂੰ ਸੱਚਮੁੱਚ ਨੌਲੇਜ ਹੈ ਐਜੂਕੇਸ਼ਨ ਬਾਰੇ, ਜਿੱਦਾਂ ਕਿ ਤੁਸੀਂ ਇਹਦੇ ਵਿੱਚ ਮੈਥ, ਸਾਇੰਸ ਕੁਝ ਵੀ ਸਿਖਾ ਸਕਦੇ ਹੋ। ਯਾਰ ਐਜੂਕੇਸ਼ਨ ਕੈਟਾਗਰੀ ਵਿੱਚ ਤਾਂ ਤੁਸੀਂ ਕੁਝ ਵੀ ਸਿਖਾ ਸਕਦੇ ਹੋ, ਪਰ ਦੁਬਾਰਾ ਫਿਰ ਕਹਿਣਾ ਮੈਂ, ਜੇ ਤੁਸੀਂ ਨੌਲੇਜ ਰੱਖਦੇ ਹੋ ਮੈਥ ਤੇ ਸਾਇੰਸ ਦੀ, ਚੈਨਲ ਜ਼ਰੂਰ ਬਣਾਇਓ, ਕਿਉਂਕਿ ਯਾਰ ਬਹੁਤ ਘੱਟ ਚੈਨਲ ਹੈ ਇਸ ਟੌਪਿਕ ਤੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਕੈਟਾਗਰੀ ਦੀ। ਅਗਲੀ ਕੈਟਾਗਰੀ ਹੈ ਕਮੇਡੀ ਕੈਟਾਗਰੀ। ਇਸ ਟੌਪਿਕ ਤੇ ਤੁਸੀਂ ਬਣਾ ਸਕਦੇ ਹੋ ਸਟੈਂਡ ਅਪ ਕਮੇਡੀਜ਼ ਜਾਂ ਫਿਰ ਫਨੀ ਪ੍ਰੈਂਕ ਵੀਡੀਓ, ਇਦਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਤੁਸੀਂ ਬਣਾ ਸਕਦੇ ਹੋ ਕਮੇਡੀ ਕੈਟਾਗਰੀ ਵਿੱਚ। ਬਸ ਯਾਰ ਤੁਸੀਂ ਵਿੱਚ ਹਸਾਉਣਾ ਲੋਕਾਂ ਨੂੰ, ਕਮੇਡੀ ਹੋਈ ਆ ਉਹ, ਕੁਝ ਵੀ ਬਣਾਓ ਤੁਸੀਂ। ਤੇ ਅਗਲੀ ਕੈਟਾਗਰੀ ਦੀ ਗੱਲ ਕਰਦੇ ਆਪਾਂ ਆਟੋਜ਼ ਐਂਡ ਵਹੀਕਲਸ। ਇਸ ਟੌਪਿਕ ਤੇ ਤੁਸੀਂ ਬਣਾ ਸਕਦੇ ਹੋ ਕਿਸੇ ਨਿਊ ਕਾਰ ਦਾ ਰਿਵਿਊ ਜਾਂ ਨਿਊ ਮੋਟਰਸਾਈਕਲ ਦਾ ਰਿਵਿਊ, ਜਾਂ ਫਿਰ ਤੁਸੀਂ ਇਹ ਚੀਜ਼ ਤੇ ਵੀ ਚੈਨਲ ਬਣਾ ਸਕਦੇ ਹੋ ਕਿ ਜਿੱਦਾਂ ਕਿ ਕਿਸੇ ਚੀਜ਼ ਦਾ ਕੁਝ ਖਰਾਬ ਹੋ ਜਾਂਦਾ, ਜਿੱਦਾਂ ਕਿ ਮੋਟਰਸਾਈਕਲ ਦਾ ਪਾਰਟ ਖਰਾਬ ਹੋ ਗਿਆ, ਤਾਂ ਤੁਸੀਂ ਕਿਵੇਂ ਉਹਨੂੰ ਘਰੇ ਠੀਕ ਕਰ ਸਕਦੇ ਹੋ, ਇਸ ਟੌਪਿਕ ਤੇ ਤੁਸੀਂ ਚੈਨਲ ਬਣਾ ਸਕਦੇ ਹੋ। ਤੇ ਅਗਲੀ ਕੈਟਾਗਰੀ ਦੀ ਗੱਲ ਕਰੀਏ, ਅਗਲੀ ਕੈਟਾਗਰੀ ਹੈ ਮੋਟੀਵੇਸ਼ਨਲ ਕੈਟਾਗਰੀ। ਇਹਦੇ ਵਿੱਚ ਤੁਸੀਂ ਮੋਟੀਵੇਸ਼ਨਲ ਕੁਝ ਵੀ, ਯਾਰ ਸਟੋਰੀ, ਕਿਸੇ ਦੀ ਸਟੋਰੀ ਜਾਂ ਬਾਇਓਗ੍ਰਾਫੀ, ਕਿਸੇ ਦਾ ਕੁਝ ਵੀ ਦੱਸ ਸਕਦੇ ਹੋ, ਪਰ ਮੋਟੀਵੇਸ਼ਨਲ ਹੋਣਾ ਚਾਹੀਦਾ। ਤੇ ਇਹ ਸੀ ਯਾਰ ਆਪਣੇ 30 ਚੈਨਲ ਆਈਡੀਆਜ਼। ਇਹਨਾਂ ਵਿੱਚ ਤੁਸੀਂ 1-2 ਸਿਲੈਕਟ ਕਰ ਹੀ ਲਏ ਹੋਣੇ ਆ, ਪਰ ਵੀਡੀਓ ਸਿਰਫ ਉਸੇ ਤੇ ਹੀ ਬਣਾਉਣ ਲੱਗੇ ਹੋ ਜਿਸ ਵਿੱਚ ਤੁਸੀਂ ਐਕਸਪਰਟ ਹੋ, ਜਾਂ ਤੁਸੀਂ ਐਕਸਪਰਟ ਨਹੀਂ ਵੀ ਹੋ ਪਰ ਜਿਸ ਵਿੱਚ ਤੁਹਾਨੂੰ ਲੱਗਦਾ ਕਿ ਤੁਸੀਂ ਵੀਡੀਓ ਬਣਾ ਸਕਦੇ ਹੋ, ਉਸ ਚੀਜ਼ ਤੇ ਤੁਸੀਂ ਜ਼ਰੂਰ ਚੈਨਲ ਬਣਾਇਓ। ਜਿੱਦਾਂ ਕਿ ਮੈਂ ਹੁਣ YouTube ਤੇ ਐਕਸਪਰਟ ਤਾਂ ਨਹੀਂ ਆ, ਨਹੀਂ ਤਾਂ ਫਿਰ ਮੇਰੀਆਂ ਸਾਰੀਆਂ ਵੀਡੀਓ ਵਾਇਰਲ ਹੋ ਜਾਇਆ ਕਰਨ ਜੇ ਮੈਂ ਐਕਸਪਰਟ ਹੋਵਾਂ। ਪਰ ਯਾਰ ਜੋ ਵੀ ਮੈਂ ਕੁਝ ਸਿੱਖਿਆ 2 ਸਾਲਾਂ ਵਿੱਚ, ਉਹ ਤੁਹਾਨੂੰ 5-5 ਮਿੰਟਾਂ ਦੀ ਵੀਡੀਓ ਵਿੱਚ ਸਿਖਾਉਣ ਦੀ ਕੋਸ਼ਿਸ਼ ਕਰਦਾ, ਤੇ ਜੋ ਮੈਂ ਅੱਗੇ ਸਿੱਖੂੰਗਾ ਉਹ ਵੀ ਤੁਹਾਨੂੰ ਜ਼ਰੂਰ ਸਿਖਾਉਣ ਦੀ ਕੋਸ਼ਿਸ਼ ਕਰੂੰਗਾ। ਪਰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਕਮੈਂਟ ਵੀ ਤੁਸੀਂ ਹੀ ਕਰਨਾ ਹੈ। ਮਿਲਦੇ ਆ ਫਿਰ ਕਿਸੇ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਥੈਂਕ ਯੂ ਐਂਡ ਆਈ ਲਵ ਯੂ ਆਲ।